ओ दुर्मटे। हाँ जी इधर आ आ गया भाजी आ गया। एक मिनट भाजी एक मिनट, ए माल तैयार हो गया वा, इन्हें जरा चेक करो पास करो तुसी। हाँ ठीक है ठीक है, ये हम सारा दिनाला तैयार करा दिए। ये माल जेड़ा ना आज जेड़ा ये लाहौर वाले नु भेजो, आज मुंडा छुट्टी कोई ना करे, इन्हां नु कर रात लाउणी है, सवेरे जेड़ा माल है ना कुछ नाले भेजना सारा, उन्हां नु बहुत गेड़े देते है सवेरे माल भेजना उथे। ओ कराचीओ मेमना दा भी फोन आन डिया सी, उन्हां नु भी भेजो माल मैं लगी ना इधर ओ आज रात लवाइए सारे मुंडिया दी, किसे नु छुट्टी ना कराइए। नहीं नहीं छुट्टी नहीं इन्हां नु कराउणी, तो रोटी छोटी चाह पानी जेड़ा भी इन्हां नु मैं कहता रोटी रोटी उन्हां को भाजी कहंदे आई सारी साडे पल्ले है। ठीक है ए बस हो गया तैयार माल, इन्हां नु भेजिए गड्डी मंगवा लो, फोन कर लो गड्डी मंगवा ली आ ते उधर शहरों शेखां लो पैसे आ गए सारे। आहो आ गए थोड़े जे रह गए बकाया, कहंदे मैं तुहानू भेज दवांगा तुहाडे ऑनलाइन करा दांगा। है कहता थोड़े रह गए पैसे थोड़े जे भेजते हैं और कहा शेख साहब थोड़ी मेहरबानी के भाजी कहते हैं जे तुहानू साडे काम दा माल चाहिए ना तो पैसे सानू दे जाओ, नहीं तो रौला कोई नहीं है साडा सारा माल बाहर शहर जान दिया सानू कोई डंडे भाई पुराने गाहक लगी है कि नवा नवा काम से उदों ते गाहक मैं उन्होंने कहा वा वह कहते भाई जरा थोड़े मंदे ठंडे चलन डे मार्केट के विच अजकल इदा ही है ठंडे चलन डे। लो ये वेख लो हुण आ कौन ने। हाँ जी भाई ने। हाँ जी जी सर जिन्ना माल चाहिए जिदा मोटा जिदा पतला जो जो रस्सा होगा जो मिल जाएगा सैंपल विखा देने बह के गल कर लो भाजी भी आए हुए मालिक आए हुए नहीं गल तो कर लें यार रस्सा इन्ना क मजबूत हो गया भी चार क बंद का वजन चुक सके भाई चुक लेगा आयो दस दो किस तरह का चाहिए तो कोई नहीं मुंडे को बनवा दें। हाँ जी ठीक है लंबाई। हाँ जी हाँ जी मैं नाल ही हाँ जी। अच्छा जी चलो ठीक कोई गल नहीं आज के गल कर लें चलो अगर मुंडे को रुकावट ना हो जाए आ रख यार मुंशी उ मैं रखा वा उ चेक करा इन्हों डबल भी हो जाए तो सर जाएगा कोई गल नहीं जो मर्जी रस्सा ले लो चलो सही है बंदे उत्ते तीन चार भी लमक जान ते टूटे ना बस इना मजबूत चाहिए दा मैं कह देना मुंडे हुणे है ना किते कोई नहीं नहीं मिस्त्रियां दा नहीं काम साडा साडा काम चोरियां दा ना चोरियां करदे हां असी। हां जी ओ फिर चढ़ना हुंदा ना बिल्डिंगां बिल्डिंगां ते असी आहो ते फिर ओ ए ए ए साडे मुकबर ने इना ने जाके सिर्फ ना देखो ना हिसाब किताब शरीफ बंदे लगते ने ओ पहले तेरा गली ने फिर के देख लेगा ना भी केड़ा घर मतलब है वा भी शाम नु कुछ चार छह बंदे ले जाके रस्सा मजबूत चाहिदा। हां इन्होंने चोरी नहीं करनी हुंदी इन्होंने सिर्फ रैकी करनी हुंदी है के ओके जी इत्थे काम पा दियो ते रस्से नाल की करना तुसी रस्से नाल असीं चढ़दे हुंने उत्ते ना वापस उतरना भी हुंदा मुड़ के इहदे नाल ही उत्ते चढ़ना ते इहदे नाल ही थल्ले उतरना भाई की शुगल तुसी करना है काम दसो केड़ा वा तुहानू रस्सा किस किस्म दा चाहिदा अपना आईडी कार्ड दोनों ने शनाख्ती कार्ड सानू दे देने शनाख्ती कार्ड दी कापी एक एक दे दियो नहीं ओरिजिनल दियो जी कई बार ऐसा होंदा ना
ਬੰਦਾ ਫੜਿਆ ਫੜਿਆ ਜਾਂਦਾ ਫਿਰ ਉਹ ਜਦੋਂ ਕੋਈ ਰੱਸੇ ਲੈ ਲਏ ਹੋਣ ਨਾ ਹਾਂਜੀ ਫਿਰ ਉਹਦਾ ਨਾਂ ਤੇ ਲਿਖਾ ਕੇ ਫਿਰ ਨਾਲ ਤੁਹਾਨੂੰ ਵੀ ਫੜਵਾ ਦੇਵਾਂਗੇ ਇਦਾਂ ਨਾ ਕੇਸ ਕਮਜ਼ੋਰ ਹੋ ਜਾਂਦਾ ਹਾਂਜੀ ਫਿਰ ਉਹ ਵਾਹਵਾ ਸਾਰੇ ਬੰਦੇ ਰਲ ਜਾਣ ਫਿਰ ਉਹ ਹੈ ਕਿ ਨਾਲ ਅਗਰ ਤੁਹਾਡਾ ਸ਼ਨਾਖਤੀ ਕਾਰਡ ਨਾ ਦਿੱਤਾ ਫਿਰ ਤਾਂ ਲਿੱਤਰ ਸਾਨੂੰ ਇਕੱਲਿਆਂ ਨੂੰ ਪੈਣੇ ਆ ਇੱਦਾਂ ਇਹ ਹੈ ਕਿ ਨਾਲ ਅਗਰ ਉਹਨਾਂ ਨੇ 10 ਮਾਰਨੇ ਆ ਤੇ ਚਲੋ 5-5 ਤੁਹਾਨੂੰ ਵੱਜ ਜਾਣਗੇ 5-5 ਸਾਨੂੰ ਵੱਜ ਜਾਣਗੇ ਡਿਵਾਈਡ ਹੋ ਜਾਂਦੇ ਆ ਨਾ ਛੇਤਰ ਨਾਲ ਬੱਚਤ ਹੋ ਜਾਂਦੀ ਹੈ ਦੂਸਰੀ ਗੱਲ ਇਹ ਹੈਗੀ ਆ ਵੀ ਜ਼ਿਆਦਾ ਬੰਦਿਆਂ ਦੇ ਪਰਚਾ ਹੋ ਜਵੇ ਨਾ ਤੇ ਉਹ ਕੇਸ ਕਮਜ਼ੋਰ ਹੋ ਜਾਂਦਾ ਹਾਂ ਨਾਲੇ ਲਿੱਤਰ ਦੀ ਨਹੀਂ ਫਿਕਰ ਕਰਨੀ ਉਹ ਪਹਿਲਾਂ ਹੀ ਜਿਹੜਾ ਪੈਂਦਾ ਹੈ ਨਾ ਉਹਦੀ ਦਰਦ ਹੁੰਦੀ ਹੈ ਬਾਅਦ ਚ ਬੰਦਾ ਸੁਣਨ ਹੋ ਜਾਂਦਾ ਆਹੋ ਬਸ ਇੱਕ ਛੇਤਰ ਤੋਂ ਹੀ ਪਤਾ ਲੱਗਦਾ ਬਾਕੀ ਜਗ੍ਹਾ ਸੁਣਨ ਹੋ ਗਈ ਉਸ ਤੋਂ ਬਾਅਦ ਤੇ ਪਤਾ ਹੀ ਨਹੀਂ ਲੱਗਣਾ ਨੈਸ਼ੀ ਪਾਉਣ ਆ ਗਏ ਨੇ ਕੌਣ ਨੇ ਕੀ ਯਾਰ ਤੁਸੀਂ ਬਕਵਾਸ ਕਰਨ ਦਾ ਆਏ ਹੋ ਤੁਸੀਂ ਬੰਦੇ ਅਸੀਂ ਸਵੇਰੇ ਸਵੇਰੇ ਆਪਣੇ ਕਾਰੋਬਾਰ ਦੇ ਮੱਥੇ ਲੱਗੇ ਆ ਤੁਸੀਂ ਆਣ ਕੇ ਵਿੱਚ ਕਿਹੜਾ ਘੜੋਚ ਪਾ ਦਿੱਤਾ ਜੀ ਕਾਰੋਬਾਰੀ ਗੱਲ ਨਹੀਂ ਕੋਈ ਯਾਰ ਕਿਹੜਾ ਕਾਰੋਬਾਰ ਆ ਚੋਰੀਆਂ ਕਰਦੇ ਆ ਤੁਸੀਂ ਸਾਨੂੰ ਸ਼ਨਾਖਤੀ ਕਾਰਡ ਦੇ ਦਿਓ ਤੁਸੀਂ ਨਾਦਰਾਲੋਂ ਆਏ ਆ ਤੁਹਾਨੂੰ ਸ਼ਨਾਖਤੀ ਕਾਰਡ ਦੇ ਦਈਏ ਨਾਦਰਾਲੋਂ ਨਹੀਂ ਯਾਰ ਕਾਰੋਬਾਰੀ ਗੱਲ ਕਰ ਰਹੇ ਆ ਅਸੀਂ ਭਾਜੀ ਦੇਖੋ ਅਗਰ ਤੇ ਫੜੇ ਗਏ ਹਾਂ ਤੇ ਫਿਰ ਤਾਂ ਲਿੱਤਰ ਸਾਂਝੇ ਨੇ ਆ ਬਿਲਕੁਲ ਜੇ ਨਾ ਫੜੇ ਗਏ ਤਾਂ ਭਾਈ ਜਾਨ ਤੁਹਾਡਾ ਸ਼ਨਾਖਤੀ ਕਾਰਡ ਤੁਹਾਨੂੰ ਵਾਪਸ ਨਹੀਂ ਸਾਂਝੇ ਕਾਦੇ ਲਿੱਤਰ ਅਸੀਂ ਤੁਹਾਡੇ ਨਾਲ ਉੱਥੇ ਜਾਣਾ ਅਸੀਂ ਚੋਰੀਆਂ ਕਰਦੇ ਤੁਹਾਡੇ ਨਾਲ ਅਸੀਂ ਭਾਈਵਾਲ ਆ ਤੁਹਾਡੇ ਨਹੀਂ ਨਹੀਂ ਇਦਾਂ ਨਹੀਂ ਹੁੰਦਾ ਇਸ ਦੁਨੀਆ ਦਾ ਸਿਸਟਮ ਬੰਦੇ ਦਾ ਬੰਦੇ ਨਾਲ ਜੁੜਨਾ ਹੀ ਚੱਲਦਾ ਨਾ ਇਹ ਜੀ ਇਹ ਦੁਨੀਆ ਦੇਖੋ ਕਾਰੋਬਾਰ ਆ ਕਾਰੋਬਾਰ 'ਚ ਇਹ ਆ ਕਿ ਇਹਨਾਂ ਨੇ ਮੇਰੀ ਮਦਦ ਕਰਤੀ ਮੈਂ ਇਹਨਾਂ ਦੀ ਕਰਤੀ ਤੁਸੀਂ ਮੇਰੀ ਕਰਤੀ ਮੈਂ ਇਹਨਾਂ ਦੀ ਕਰ ਇਹ ਜਿਹੜੇ ਤੁਹਾਡੇ ਜਿੱਦਾਂ ਰੱਸੇ ਨੇ ਇਹ ਤੰਦ ਨਾ ਤੰਦਾਂ ਨਾਲ ਤੰਦਾਂ ਜੋੜ ਕੇ ਇੱਕ ਰੱਸਾ ਬਣਿਆ ਇਹ ਬਾਤ ਇਦਾਂ ਹੀ ਇਨਸਾਨਾਂ ਦੇ ਇਨਸਾਨਾਂ ਨਾਲ ਰਿਸ਼ਤੇ ਜੁੜ ਕੇ ਹੀ ਇੱਕ ਬਣਦਾ ਨਾ ਓਏ ਅਸੀਂ ਤੁਹਾਡੇ ਨਾਲ ਕੋਈ ਨਹੀਂ ਉਹ ਰਿਸ਼ਤਾ ਰੱਖਣਾ ਉਹ ਰਿਸ਼ਤਾ ਨਹੀਂ ਉਹ ਰਿਸ਼ਤਾ ਤੰਦ ਨਾਲ ਤੰਦ ਜੋੜ ਕੇ ਬਣਦੇ ਆ ਓ ਮੇਰੀ ਗੱਲ ਸੁਣ ਸੋਹਣਿਆ ਰਿਜ਼ਕ ਸਾਂਝਾ ਹੁੰਦਾ ਵਾ ਅੱਲਾ ਤਾਲਾ ਦੀ ਤਰਫੋਂ ਇਹ ਨਿਜ਼ਾਮ ਬਣਿਆ ਵਾ ਇਹਨਾਂ ਨਾਲ ਵਾਅਦਾ ਘਾਟਾ ਨਾ ਕਰੋ ਇਹ ਬਜ਼ੁਰਗ ਚੋਰ ਨੇ ਇਹ ਚੋਰਾਂ ਦੀ ਦੁਨੀਆ 'ਚ ਇਹਨਾਂ ਦੀ ਬੜੀ ਇੱਜ਼ਤ ਹੈ ਹਾਂਜੀ ਹਾਂਜੀ ਇਹ ਤਾਂ ਮਤਲਬ ਕਿ ਜਿਹੜੇ ਇਸ ਇਲਾਕੇ ਦਾ ਹਰ ਚੋਰ ਪਹਿਲੇ ਆ ਕੇ ਇਹਨਾਂ ਦੇ ਗੋਡਿਆਂ ਨੂੰ ਹੱਥ ਲਾਉਂਦਾ ਤੇ ਉਸ ਤੋਂ ਬਾਅਦ ਆਪਣਾ ਨਿਜ਼ਾਮ ਕਰਨ ਜਾਂਦਾ ਤੁਸੀਂ ਏਦਾਂ ਨਾ ਕਰੋ ਇਨਸਲਟ ਨਾ ਉਸਤਾਦ ਲੋਕ ਨੇ ਯਾਰ ਕੈਸੇ ਗੁੰਮਰਾਹ ਲੋਕ ਆ ਤੁਸੀਂ ਤੂੰ ਇਹਦੇ ਗੋਡਿਆਂ ਨੂੰ ਹੱਥ ਲਾਉਣੇ ਆ ਤੇ ਗੋਡੇ ਹੀ ਲਾ ਦੇ ਜਿਹੜਾ ਲੋਕਾਂ ਦੇ ਘਰਾਂ ਨੂੰ ਜਾੜਦਾ ਹੈ ਚੋਰੀਆਂ ਕਰਦਾ ਇਹਦੇ ਵਿੱਚ ਕਿਹੜੀ ਗੱਲ ਆ ਯਾਰ ਇੱਕ ਕੰਮ ਆ ਹੁਨਰ ਆ ਸਿਖਾਇਆ ਵਾ ਉਹ ਬਜ਼ੁਰਗ ਖੋਤੇ ਉਹ ਥੋੜਾ ਸ਼ਰਮਿੰਦਾ ਵੀ ਹੋ ਟੇਠਾ ਵੀ ਹੋ ਚਕਾਦੀ ਆ ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ ਤੁਸੀਂ ਸ਼ਰਿਆਮ ਕਹਿਣ ਨਾ ਜੀ ਅਸੀਂ ਚੋਰੀਆਂ ਕਰਦੇ ਬਲਾਕਾ ਕਰਦੇ ਦੇਖ ਮੇਰੀ ਗੱਲ ਦੇਖ ਮੇਰੇ ਕੋ 40 ਬੰਦੇ ਹੋਣੇ ਪੱਠੇ ਜਿਨ੍ਹਾਂ ਨੂੰ ਕੰਮ ਸਿਖਾਇਆ ਅੱਲਾ ਦੀ ਰਹਿਮਤ ਦੇ ਨਾਲ ਹਰ 15 ਦਿਨੀ ਮਹੀਨੇ ਬਾਅਦ ਜੋ ਚੋਰੀ ਕਰਕੇ ਲਿਆਉਂਦੇ ਨੇ ਉਹਦੇ ਵਿੱਚੋਂ 15% ਮੇਰਾ ਵਾ ਮੈਂ ਵੀ ਸ਼ਗਿਰ ਦੇਣਾ ਦਾ ਹੀ ਹਾਂਜੀ ਹਾਂਜੀ ਇਹ ਐਸੀ ਕੋ ਬਾਤ ਨਹੀਂ ਤੁਹਾਡੇ ਕੋਲ ਰੱਸਾ ਲੈਣਾ ਆ ਮਜ਼ਬੂਤ ਰੱਸਾ ਹੋਣਾ ਚਾਹੀਦਾ ਅਸੀਂ ਕੋ 7ਵੀਂ ਮੰਜ਼ਲ ਤੇ ਵੀ ਸੁੱਟੀਏ ਤੇ ਟੁੱਟੇ ਨਾ 4 ਬੰਦੇ ਵੀ ਉਹਦੇ ਨਾਲ ਚੜਨ ਤੇ ਉਹਦੇ ਨਾਲ ਨਾ ਕੋ ਮਸਲਾ ਨਾ ਬਣੇ ਤੁਸੀਂ ਇਹੋ ਜਿਹਾ ਨਹੀਂ ਰੱਸਾ ਤੁਹਾਨੂੰ ਦੇ ਦੇ ਜੇ ਗਲੇ 'ਚ ਪਾ ਕੇ ਦਾ ਫਾੜ ਲੈ ਲੈ ਬੇੜਾ ਕਰ ਰਹੇ ਆ ਯਾਰ ਲੋਕਾਂ ਦੇ ਬੱਚੇ ਖਰਾਬ ਕਰਨ ਦੇ ਕਿੱਦਾਂ ਜਵਾਬ ਸੋਣਾ ਪੜਿਆ ਲਿਖਿਆ ਬੰਦਾ ਉਹ ਮੇਰੀ ਗੱਲ ਸੁਣੋ ਸਮੇਂ ਲੱਗੀ ਤੁਸੀਂ ਆਪਣੇ ਰੱਸਾ ਵੇਚੋ ਯਾਰ ਤੁਹਾਨੂੰ ਰੱਸਾ ਵੇਚੋ ਤੁਹਾਡਾ ਕਾਰੋਬਾਰ ਆ ਤੁਸੀਂ ਰੱਸਿਆਂ ਦਾ ਕੰਮ ਨਹੀਂ ਕਰਦੇ ਓਏ ਸਾਰੀ ਦੁਨੀਆ ਹੀ ਰੱਸਿਆਂ ਦਾ ਕੰਮ ਕਰਦੀ ਜਾ ਕੇ ਕਿਤੇ ਹੋਰ ਲੈ ਲਓ ਤੁਸੀਂ ਪਾਗਲ ਆ ਯਾਰ ਓ ਯਾਰ ਤੁਹਾਡਾ ਕਿਹੜਾ ਰੱਸਾ ਉਹ ਆ ਵੀ ਜਿਹਦੇ ਉੱਤੇ ਟੁਰ ਕੇ ਜਾਣਾ ਪੈਂਦਾ ਐਡਾ ਕੋ ਕਿਹੜਾ ਤੁਹਾਡਾ ਮਕਨਾਤੀਸੀ ਰਸੇ ਨਾ ਨਹੀਂ ਉਸਤਾਦ ਜੀ ਤੁਸੀਂ ਨਾ ਇਦਾਂ ਕਰੋ ਕਮਾਲ ਹੋ ਗਈ ਯਾਰ ਐਸ ਉਮਰੇ ਅਗਲੇ ਫਿਰ ਓ ਯਾਰ ਤੁਸੀਂ ਇਹ ਕਹੋ ਕਿ ਇੰਨੇ ਪੈਸੇ ਲੱਗਣਗੇ ਤੁਹਾਨੂੰ ਕਿਦਣ ਦੇ ਦੇਵਾਂਗੇ ਆਹ ਗੱਲ ਕਰੋ ਤੁਸੀਂ ਜੀ ਜੀ ਉਸਤਾਦ ਜੀ ਤੁਸੀਂ ਸਰ ਸਿਰਫ ਇਹ ਹੈ ਕਿ ਸਾਨੂੰ ਨਾ 3 ਰਸੇ 200 ਫੁੱਟ ਦੇ ਦੇ ਦਿਓ ਆਹੋ 4-5 100 ਫੁੱਟ ਦੇ ਦੇ ਦਿਓ ਬਸ ਤੇ 5-6 ਦੇ ਦਿਓ 50-50 ਫੁੱਟ ਦੇ ਤੁਸੀਂ ਆਪਣਾ ਬਿੱਲ ਬਣਾ ਕੇ ਦਿਓ ਤੇ ਸਾਡੇ ਕੋ ਉਹਦੀ ਪੇਮੈਂਟ ਲਵੋ ਤਾਂ ਗੱਲ ਖਤਮ ਮੋਟਾ ਰਸਾ ਹੋਵੇ ਇੰਚੀ ਕ ਮੋਟਾ ਹੋ ਜਵੇ ਮੋਟਾ ਤੇ ਐਡਾ ਹੋਏਗਾ ਕਿ ਤੇਰੇ ਗਲ 'ਚ ਪਿਆ ਨਾ ਤੇਰੀ ਗਰਦਨ ਛਿੱਲੀ ਜਾਣੀ ਹੈ ਨਹੀਂ ਨਹੀਂ ਗਰਦਨ ਨਹੀਂ ਛਿੱਲੀ ਜਾਣੀ ਚਾਹੀਦੀ ਉਹਦੇ ਨਾਲ ਕੋਈ ਸ਼ੈਲ ਤੁਸੀਂ ਇੱਥੇ ਸਾਫਾ ਬੰਨ ਕੇ ਪਾ ਲੈਣਾ ਯਾਰ ਕਿਉਂ ਗੱਲ ਕਰ ਰਹੇ ਹੋ ਤੁਸੀਂ ਰਸਾ ਕੋਈ ਅਸੀਂ ਗਲ 'ਚ ਪਾਉਣਾ ਵਾ ਅਸੀਂ ਸਾਡਾ ਇੱਕ ਔਜ਼ਾਰ ਆ ਯਾਰ ਅਸੀਂ ਉਹ ਲੈ ਕੇ ਜਾਣਾ ਵਾ ਚੋਰੀਆਂ ਕਰਨਾ ਕੋ ਆਸਾਨ ਕੀ ਉਹ ਮਿੱਟੀ ਦੇ ਤੇਲ ਨਾਲ ਰਸ ਖਾਣ ਵਾਲਿਆ ਖੋਤਿਆ ਬਾਬਿਆ ਤੈਨੂੰ ਸਮਝ ਨਹੀਂ ਆਉਂਦੀ ਤੈਨੂੰ ਸਮਝ ਨਹੀਂ ਲੱਗਦੀ ਕਾਰੋਬਾਰ ਨਹੀਂ ਕਰਨਾ ਤੂੰ ਅਸੀਂ ਨਹੀਂ ਕਰਦੇ ਇਹੋ ਜਿਹਾ ਕਾਰੋਬਾਰ ਕਿਹੜਾ ਕਾਰੋਬਾਰ ਯਾਰ ਤੁਸੀਂ ਕਰ ਰਹੇ ਰਸਾ ਹੀ ਦੇਣਾ ਤੁਸੀਂ ਭਾਈ ਦਾ ਨਾਂ ਚੌ ਸੂਬਿਆਂ 'ਚ ਨਾਂ ਸਾਡਾ ਚੱਲਦਾ ਪਿਆ ਚੌ ਸੂਬਿਆਂ 'ਚ ਨਾਂ ਤੁਹਾਡਾ ਮੁਲਕੋਂ ਬਾਹਰ ਵੀ ਨਾਂ ਹੋ ਸਕਦਾ ਅਸੀਂ ਨਹੀਂ ਕੱਢਣਾ ਇਹੋ ਜਿਹਾ ਮੁਲਕੋਂ ਬਾਹਰ ਕੀ ਨਾਂ ਹੋਣਾ ਵਾ ਤੁਸੀਂ ਅੱਲਾ ਹੀ ਰਹਿਮਨ ਨਾਲ ਫੜੇ ਜਾਣਾ ਕਿੱਧਰੋਂ ਫੜੇ ਜਾਣਾ ਤੁਸੀਂ ਸ਼ਨਾਖਤੀ ਕਾਰਡ ਸਾਡੇ ਮੰਗਣਾ ਹੈ ਨਹੀਂ ਨਹੀਂ ਅਗਲੇ ਸਾਨੂੰ ਅਗਲੇ ਮਾਰ ਮਾਰ ਲਿੱਤਰ ਤੁਸੀਂ ਇਹ ਨਾ ਕਹੋ ਤੁਸੀਂ ਫੜੇ ਜਾਣਾ ਹੈ ਤੁਸੀਂ ਇਹ ਕਹੋ ਆਪਾਂ ਫੜੇ ਜਾਣਾ ਓਏ ਆਪਾਂ ਕੱਲ ਹੀ ਫੜੇ ਜਾਣਾ ਤੁਸੀਂ ਸਾਡੇ ਕੀ ਫੁੱਫੀ ਦੇ ਪੁੱਤ ਹੋ ਯਾਰ ਓ ਯਾਰ ਨਹੀਂ ਰੱਸਾ ਕਸ਼ੀ ਦਾ ਇੱਕ ਰਿਸ਼ਤਾ ਹੁੰਦਾ ਓ ਰੱਸਾ ਕਸ਼ੀ ਅੱਛਾ ਚਲੋ ਛੱਡੋ ਇਸ ਗੱਲ ਨੂੰ ਰੇਟ ਤੈਅ ਕਰੋ ਵੀ 100 ਹੱਥ ਰੱਸਾ ਸਿਰੇ ਤੇ ਗੰਢ ਬਸ ਗੱਲ ਖਤਮ ਆ ਦੇਖੋ ਇਹ ਰੱਸਾ ਹੈ ਨਾ ਜੀ ਆ ਦੇਖੋ ਇੱਕ ਬੰਦੇ ਨੇ ਉਧਰੋਂ ਫੜਿਆ ਇੱਕ ਬੰਦੇ ਨੇ ਉਧਰੋਂ ਫੜਿਆ ਉਹਨਾਂ ਦਾ ਆਪਸ 'ਚ ਰਿਸ਼ਤਾ ਹੈ ਜਿਹੜੇ ਅਸੀਂ ਤੁਹਾਡੇ ਕੋਲੋਂ ਆ ਫੜੋ ਜੀ ਇੱਥੇ ਇਹ ਆ ਰੱਸਾ ਇਹ ਅਸੀਂ ਰਿਸ਼ਤਾ
ਕੀ ਰਸਾ ਤੋਲ ਕੇ ਦਿੰਨੇ ਵਜ਼ਨ ਨਾਲ ਦਿੰਨੇ ਹੋ ਕੀ ਰਸਾ ਦੇਗੀ ਲੋਹੇ ਦਾ ਤੋਲ ਕੇ ਦਿੰਨੇ ਉਹ ਮਤਲਬ ਉਹਦਾ ਸੋ ਯਾਰ 300 ਰੁਪਏ ਦੀ ਗੰਡ ਆ ਇੱਕ ਫੇਰ 300 ਰੁਪਏ ਦੀ ਗੰਡ ਆ ਜਿਹੜਾ ਸਭ ਤੋਂ ਅੱਛਾ ਉਹ 350 ਰੁਪਏ ਦਾ 450 ਹੋ ਗਿਆ ਤੁਹਾਡਾ ਸਾਡਾ ਉਸਤਾਦ ਜੀ 400 ਚਲੋ 400 ਲਾ ਲਓ ਓਕੇ ਭਾਜੀ ਇਹਨਾਂ ਨੂੰ ਟੋਰਨਾ ਕਿ ਮੈਂ ਟੋਰਾਂ ਚਲੋ ਉਹ ਗੱਲ ਇਸ ਗੱਲ ਸਮਝ ਲੱਗੇ ਮੈਂ ਮੁੰਡੇ ਬੁਲਾ ਲਾ ਤੇ ਮੈਂ ਗੱਲ ਪੁਆ ਦਾ ਕਾਹਦੇ ਨੇ ਮੁੰਡੇ ਬੁਲਾਣਾ ਬਾਬੇ ਨੂੰ ਉਹ ਮੇਰੀ ਗੱਲ ਸੁਣੋ ਭਾਈ ਇੱਕ ਮਿੰਟ ਤੁਹਾਡੇ ਤੂੰ ਬਾਬਾ ਗੱਲ ਸੁਣ ਕੀ ਅਕਲ ਆ ਕਾ ਤੁਹਾਡੇ ਕੋਲ ਆਇਆ ਤੂੰ ਚੋਰੀਆਂ ਵਾਸਤੇ ਰਸੇ ਵੇਚਦਾ ਫਿਰ ਉਹ ਪਾਰਟੀ ਪੁਰਾਣੀ ਝੂਠ ਉਹ ਤੁਹਾਨੂੰ ਸੱਚੀ ਲੋਕਾਂ ਦੇ ਨਿਆਣਿਆਂ ਨੂੰ ਚੰਗੇ ਕੰਮਾਂ ਤੇ ਲਾ ਤੂੰ ਕਿਹੜੇ ਕੰਮਾਂ ਤੇ ਲਾਉਣ ਡਿਆ ਤੂੰ ਚੰਗਾ ਕੰਮ ਹੀ ਆ ਸੋਹਣਾ ਕਿੱਡਾ ਸੋਹਣਾ ਜਵਾਨ ਆ ਉਹਨੂੰ ਕੋ ਅਕਲ ਦੇ ਇਹਦੇ ਮੋਢੇ ਦੇ ਉੱਤੇ ਪੈਰ ਰੱਖ ਕੇ ਕੰਧ ਟੱਪਦੇ ਨੇ ਅਗਲੇ ਤੇ ਇਹ ਮੇਰਾ ਆਮ ਨਾ ਇਹਨੂੰ ਸਮਝ ਕੋਈ ਸ਼ਰਮ ਹਈਆ ਕਰੋ ਮੈਂ ਕਿਹਾ ਪਤਾ ਨਹੀਂ ਆ ਤੇ ਮੈਨੂੰ ਚਵਲ ਬੰਦਾ ਲੱਗਣ ਡਿਆ ਕੋਈ ਮੈਂ ਕਿਹਾ ਪਤਾ ਨਹੀਂ ਕੋਈ ਮਿਸਤਰੀ ਆ ਦੇ ਨਾਲ ਕੋਈ ਮਕਾਨ ਬਣਾਉਣ ਵਾਲਾ ਐਪ ਟੂ ਡੇਟ ਬੰਦਾ ਉਹ ਜਿਹੜੇ ਤੁਹਾਨੂੰ ਚਵਲ ਖੱਚ ਜੀ ਨਾ ਹੋਵੇ ਤਾਂ ਉਹ ਕਹਿੰਦੀ ਪਈ ਅਸੀਂ ਚੋਰੀਆਂ ਕਰਦੇ ਆ ਉਹ ਤੁਹਾਨੂੰ ਚਵਲ ਲੱਗਣ ਹੀ ਡਿਆ ਹੈ ਨਹੀਂ ਗਏ ਉਹ ਯਾਰ ਜ਼ਿੰਦਗੀ ਬਣ ਗਈ ਉਹਦੀ ਕੰਮ ਸਿਖਾਇਆ ਉਹਨੂੰ ਉਹ ਬਰਬਾਦ ਹੋ ਗਈ ਆ ਬਣ ਗਈ ਬਰਬਾਦ ਹੋ ਗਈ ਸਮਝ ਲੱਗੀ ਨਾ ਜਿੱਦਾਂ ਸੋਹਣਾ ਜਵਾਨ ਇਹਨੂੰ ਪੁਲਿਸ ਅਫਸਰ ਲਵਾ ਤੂੰ ਪੁਲਿਸ ਵਿੱਚ ਫੜਾਉਣਾ ਕੰਮ ਕਰਨ ਦੇ ਮਾਮਾ ਪੁਲਿਸ ਵਾਲਿਆਂ ਦਾ ਮੁਜਰਮ ਬਣਾਉਣ ਦੇ ਉਹ ਮੈਂ ਇਹਨੂੰ ਪੁਲਿਸ 'ਚ ਨਹੀਂ ਭਰਤੀ ਕਰਾਉਣਾ ਮੈਂ ਬਣਾ ਹੀ ਇਦਾਂ ਦਾ ਦਿੱਤਾ ਵਾ ਵੀ ਪੁਲਿਸ ਇਹਨੂੰ ਲੱਭਦੀ ਫਿਰੇ ਹਾਏ ਤੁਸੀਂ ਕੈਸੀ ਗੱਲ ਕਰ ਰਹੇ ਹੋ ਯਾਰ ਲੇਬਰ ਨੂੰ ਫੋਨ ਓਏ ਇੰਨੇ ਤੇਰੇ ਗੋਡੇ ਇੰਜ ਦੇ ਖਿੱਚਣੇ ਆ ਨਾ ਤੂੰ ਕਿਸੇ ਜੋਗਾ ਨਹੀਂ ਰਹਿਣਾ ਪੁਲਿਸ ਵਾਲੇ ਮਾਰਦੇ ਬਹੁਤ ਆ ਇਹ ਜਿਹੜਾ ਤੈਨੂੰ ਕਹਿਣ ਡਿਆ ਨਾ ਇੱਕ ਛਿੱਤਰ ਤੋਂ ਬਾਅਦ ਜਗ੍ਹਾ ਸੁੰਨ ਹੋ ਜਾਂਦੀ ਆ ਉਹ ਜਗ੍ਹਾ ਹੋਰ ਵੀ ਇਸਤੇਮਾਲ ਕਰ ਲੈਂਦੇ ਆ ਇਹ ਨਸੀਤਾਂ ਅਸੀਂ ਖਾਧੀਆਂ ਪੀਤੀਆਂ ਨੇ ਓਏ ਸ਼ਰਾਜ਼ ਇਹਨਾਂ ਨੂੰ ਬੁਲਾ ਸਾਰੇ ਇੱਕ ਮਿੰਟ ਅਸਲਾਮ ਅਲੈਕੁਮ ਜੀ ਵਾਲੇਕੁਮ ਕੀ ਨਾਂ ਨੂੰ ਬੁਲਾਓ ਇੱਥੇ ਤੂੰ ਕਿੱਧਰ ਆਇਆ ਸ਼ਰਾ ਉਹ ਗੱਲ ਕਰ ਰਿਹਾ ਸੀ ਬਸ ਪਰ ਇਹ ਦੇ ਉਹ ਯਾਰ ਫੜੇ ਨੂੰ ਕਿੱਧਰ ਫੜੇ ਨੂੰ ਫੜੇ ਬੇੜਾ ਕਰ ਗਿਆ ਉਹ ਜਾ ਪਰੇ ਤਖਾਵ